अपना तो यही विचार है जो जो इन्होंने टैक्स लाया वो बिल्कुल गलत आ ਤੇ ਜਿਹੜੇ ਨਜਾਇਜ਼ ਬੇਸਮੈਂਟਾਂ ਵਾਲੇ ਆ ਉਹਨਾਂ ਦਾ ਕੋਈ ਫਰਕ ਨਹੀਂਗਾ। ਸਾਡੇ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਹੋਰ ਖਰਚਾ ਪਾਈ ਜਾਂਦੇ ਆ ਤੇ ਜਿਹੜੀ ਸਾਡੀਆਂ ਸਰਵਿਸ ਹੈਗੀਆਂ ਉਹ ਸਾਨੂੰ ਮਿਲਦੀਆਂ ਨਹੀਂ ਗੀਆਂ। ਹਸਪੀਟਲ ਦੀ ਲੋੜ ਆ ਉਹ ਉੱਥੇ ਹਰ ਵੇਲੇ ਹਾਰਟ ਪੇਸ਼ੈਂਟ ਨੂੰ 12 14 ਘੰਟੇ 20 ਘੰਟੇ ਵੇਟਿੰਗ ਪੈ ਰਹੀ ਆ। ਉਹਦਾ ਕੌਣ ਰਿਸਪੌਂਸੀਬਲ ਆ? ਕੋਈ ਯੂਨੀਵਰਸਿਟੀ ਨਹੀਂ, ਕੋਈ ਟ੍ਰੇਨ ਦਾ ਸਿਸਟਮ ਨਹੀਂਗਾ। ਦੈਟਸ ਵੈਰੀ ਬੈਡ, very bad. They own collect money, nothing else. That's all. My name is Mangaljit Dub. I am a resident of Brampton. I've been here for a very long time, almost a little over 30 years now. We've owned a house here. We also have a second dwelling housing, and we're concerned about the rental housing bylaw that's coming up into play. This is something that is a big concern in reference to how we're treated in the city. It seems like villainizing people who are providing for affordable housing in the city is a big problem, and I think one of the biggest reasons why this is actually happening is because the city's not responsible for housing in the city. It's a regional responsibility, and I think there's a lot of issues when it comes to how the city treats people who do provide that housing, who do provide for affordable housing in the city. ਜਿਹੜੇ ਬਾਈਲਾਜ਼ ਪਾਸ ਹੋਏ ਵੀ ਹੈਗੇ ਆਲਰੇਡੀ ਹੋ ਵੀ ਗਏ ਆ। ਰੀਜਨਲ ਇੱਕ ਲਾਇਸੈਂਸਿੰਗ ਜੋ ਕੋਈ ਰੈਂਟਲ ਹਾਊਸਿੰਗ ਦੇ ਰਿਹਾ ਹੈਗਾ ਉਹਦੀ ਲਾਇਸੈਂਸਿੰਗ ਦੇ ਤੌਰ ਦੇ ਉੱਤੇ ਕਿਹੜੀਆਂ ਇਸ਼ੂਜ਼ ਆਪਾਂ ਨੂੰ ਆ ਰਹੀਆਂ ਹੈਗੀਆਂ ਕਿਉਂਕਿ ਅਸੀਂ ਇੱਕ ਪੌਨ ਬਣ ਗਏ ਹਾਂ। ਵੀ ਸਿਟੀ ਵਾਲੇ ਜਿਹੜੇ ਵੀ ਆਉਂਦਾ ਹੈਗਾ ਉਹ ਆਪਣੇ ਲਾਇਸੈਂਸਿੰਗ ਦੇ ਤੌਰ ਦੇ ਉੱਤੇ ਜਾਂ ਰੈਂਟਲ ਹਾਊਸਿੰਗ ਦੀ ਇਸ਼ੂ ਲੈ ਕੇ ਬਹਿ ਜਾਂਦੇ ਹੈਗੇ ਆ ਰੈਦਰ ਦੈਨ ਪ੍ਰੋਵਾਈਡਿੰਗ ਇੱਕ ਸੋਲੂਸ਼ਨ ਪ੍ਰੋਵਾਈਡ ਨਹੀਂ ਕਰਦੇ। ਹਮੇਸ਼ਾ ਇਹੀ ਇਸ਼ੂ ਹੁੰਦੀਆਂ ਹੈਗੀਆਂ ਕਿ ਅਸੀਂ ਪੇ ਕਰੀਏ ਜਿੰਨਾ ਵੀ ਕਰ ਸਕਦੇ ਹੈਗੇ ਆ। ਸੋ ਮੇਰੇ ਖਿਆਲ ਦੇ ਵਿੱਚ ਰੀਜਨਲ ਰਿਸਪੌਂਸਿਬਿਲਿਟੀ ਆ ਜਿਹੜੀ ਇਹ ਬਣਦੀ ਹੈਗੀ ਔਰ ਉਹਨਾਂ ਨੂੰ ਹੀ ਇਹ ਚੀਜ਼ ਦੇ ਵੱਲ ਦੇਖਣਾ ਚਾਹੀਦਾ। ਜਿਹੜਾ ਸਿਟੀ ਲਾਇਸੈਂਸਿੰਗ ਹਾਊਸਿੰਗ ਦੇ ਵਿੱਚ ਆਵੇ ਉਹ ਉਹਨਾਂ ਦੀ ਮੇਰੇ ਖਿਆਲ ਦੇ ਵਿੱਚ ਰਿਸਪੌਂਸਿਬਿਲਿਟੀ ਨਹੀਂ ਹੈਗੀ। ਇਹ ਮੇਰੀ ਆਪਣੀ ਇੱਕ ਪ੍ਰੋਫੈਸ਼ਨਲ ਔਰ ਇੱਕ ਪਰਸਨਲ ਓਪੀਨੀਅਨ ਵੀ ਇਹ ਹੈਗੀ ਹੈ ਕਿ ਸਿਟੀ ਦੀ ਰਿਸਪੌਂਸਿਬਿਲਿਟੀ ਨਹੀਂ ਹੈਗੀ ਕਿਉਂਕਿ ਲਾਇਸੈਂਸਿੰਗ ਦੇ ਤੌਰ ਦੇ ਉੱਤੇ ਸਿਰਫ ਰੀਜਨਲ ਹੀ ਲਾਇਸੈਂਸਿੰਗ ਕਰ ਸਕਦਾ ਹੈਗਾ ਕਿਉਂਕਿ ਇਹ ਹਾਊਸਿੰਗ ਦੀ ਇਸ਼ੂ ਬਣਦੀ ਹੈਗੀ ਹੈ। ਸਿਟੀ ਦੀ ਰਿਸਪੌਂਸਿਬਿਲਿਟੀ ਜਿਹੜੀ ਸੀਗੀ ਉਹ ਆਲਰੇਡੀ ਉਹਨਾਂ ਨੂੰ ਸਾਨੂੰ ਕਾਫੀ ਉਹਨਾਂ ਨੇ ਲੱਤ ਥੱਲੇ ਲਿਆ ਹੈਗਾ ਕਿ ਲੋਕਾਂ ਦੀ ਜਿਹੜੀਆਂ ਬੇਸਮੈਂਟਾਂ ਬਣੀਆਂ ਹੈਗੀਆਂ ਉਹਨਾਂ ਨੂੰ ਖੁਲਾ ਕੇ ਫਿਰ ਉਹਨਾਂ ਦੀ ਲਾਇਸੈਂਸਿੰਗ ਕਰਵਾਉਂਦੇ ਹੈਗੇ ਆ ਔਰ ਉਹਨਾਂ ਦੀ ਇੱਕ ਅਪਰੂਵਲ ਕਰਵਾਉਂਦੇ ਹੈਗੇ ਪਰ ਉਹ ਵੀ ਕੋਈ ਲਾਇਸੈਂਸਿੰਗ ਨਹੀਂ ਹੈਗੀ। ਉਹ ਵੀ ਇੱਕ ਜ਼ੋਨਿੰਗ ਦੇ ਤੌਰ ਦੇ ਉੱਤੇ ਉਹਨੂੰ ਮਲਟੀਪਲ ਡਵੈਲਿੰਗ ਬਣਾਉਂਦੇ ਹੈਗੇ ਆ। ਸੋ ਅਸੀਂ ਥੋੜ੍ਹਾ ਜਿਹਾ ਜਾਗਣ ਦੀ ਕੋਸ਼ਿਸ਼ ਕਰੀਏ ਕਿਉਂਕਿ ਇੱਕ ਵੋਟ ਪਾਉਣੀ ਜਾਂ ਕੋਈ ਆਣ ਕੇ ਸਾਨੂੰ ਕਹਿ ਦਿੰਦਾ ਜੀ ਸਾਨੂੰ ਵੋਟ ਪਾ ਦਿਓ ਅਸੀਂ ਚੱਕ ਕੇ ਵੋਟ ਪਾ ਦਿੰਦੇ ਹਾਂ। ਸਾਨੂੰ ਥੋੜ੍ਹਾ ਸੋਚਣਾ ਹੀ ਚਾਹੀਦਾ ਵੀ ਇਹ ਜਿਹੜੇ ਮੰਨਦੇ ਅਸੀਂ ਭੇਜੇ ਹੈਗੇ ਉਹਨਾਂ ਨੂੰ ਕੋਈ ਪਤਾ ਵੀ ਹੈਗਾ ਕੀ ਗੱਲ ਹੋ ਰਹੀ ਆ। ਉਹਨਾਂ ਨੇ ਘਰ ਵੀ ਲਿਆ ਹੈਗਾ ਇੱਥੇ ਉਹਨਾਂ ਨੂੰ ਪਤਾ ਵੀ ਹੈਗਾ। ਸੋ ਕਾਫੀ ਇਸ਼ੂਜ਼ ਆਪਾਂ ਨੂੰ ਇਸ ਕਰਕੇ ਆ ਰਹੀਆਂ ਕਿਉਂਕਿ ਅਸੀਂ ਚੈੱਕ ਨਹੀਂ ਕਰਦੇ ਕਿ ਕੌਣ ਅਸੀਂ ਇਲੈਕਟਿਡ ਅਫੀਸ਼ੀਅਲਸ ਭੇਜ ਰਹੇ ਹੈਗੇ। ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਕੀ ਉਹਨਾਂ ਨੂੰ ਕਰਨਾ ਚਾਹੀਦਾ। ਥੈਂਕ ਯੂ ਜੀ। So the city is responsible if something illegal activity is happening. They have the enforcement department, right? So the enforcement department has the responsibility. If something is wrong happening, they go over there and do their job. If they need to do the inspection, by all means they can go and do the inspections, and if they find anything wrong happening over there, it will be the tenant, not the landlord, because landlord has given the basement or any rental unit on a good faith that the tenant will maintain the rules and regulations, right? So the onus goes with city to make the rules and regulations enforced. Thank you. ब्रैम्पटन फर्स्ट, रेजिडेंट फर्स्ट। मेरा नाम डॉक्टर आज़ाद गोयत है और आज हम यहाँ पे गवर्नमेंट सेंटर के अंदर जो ये RRL है रेजिडेंशियल रेंटल लाइसेंस, इसके खिलाफ जितने लोगों ने यहाँ पे हुकारा भराया, एक बहुत बड़े नंबर में लोग आए हैं जो सपोर्ट किया है इस काज को। तो सबसे पहले मैं जितने भी लोग आए हैं मैं उनका साथ बहुत बहुत आभारी हूँ, धन्यवाद हूँ। पूरे ग्रुप की तरफ से, पूरे ब्रैम्पटन की तरफ से हम उनके आभारी हैं और हम सब मिलके जो ये RRL है इसमें मॉडिफिकेशन नहीं कराएंगे, हम इसको वापस कराएंगे। और सिटी ऑफ ब्रैम्पटन को आज ये हम चैलेंज देते हैं कि इसको अगर तुम वापस नहीं लेते, इसको अमेंड करते हैं, लेकिन हम रेजिडेंट, हम ब्रैम्पटनियन इसको वापस कराएंगे। आपकी हिम्मत नहीं होगी कि इसको आपको लागू करने के लिए। कोई भी इसके बाद सिटी काउंसिल आएगी, किसी में हिम्मत नहीं होगी कि इस रेंटल लाइसेंस को शुरू किया जाए। थैंक यू।
ਜਿਹੜਾ ਇਹ RRL ਪ੍ਰੋਗਰਾਮ ਸ਼ੁਰੂ ਹੋਇਆ ਔਰ ਇਹਦੇ ਵਿੱਚ ਸਿਟੀ ਤੇ ਜੇ ਅਸੀਂ ਪੁੱਛਦੇ ਹਾਂ ਕਿ ਇਹਦਾ ਫਾਇਦਾ ਕੀ ਹੈ, ਸਿਟੀ ਕਹਿ ਰਹੀ ਹੈ ਕਿ ਅਸੀਂ ਇਲੀਗਲ ਬੇਸਮੈਂਟਸ ਨੂੰ ਟਾਰਗੇਟ ਕਰ ਰਹੇ ਹਾਂ, ਅਸੀਂ ਓਵਰ ਕਰਾਊਡਿੰਗ ਨੂੰ ਦੂਰ ਕਰ ਰਹੇ ਹਾਂ ਔਰ ਅਸੀਂ ਜਿਹੜੀ ਹੈ ਕਿ ਐਕਸੈਸਿਵ ਗਾਰਬੇਜ ਹੈ ਅਸੀਂ ਉਸ ਪ੍ਰੋਬਲਮ ਨੂੰ ਸੋਲਵ ਕਰ ਰਹੇ ਹਾਂ। ਪਰ ਅਗਰ ਅਸੀਂ ਸਿਟੀ ਦੇ ਇਹਨਾਂ ਤਿੰਨਾਂ ਪੁਆਇੰਟਸ ਦੀ ਗੱਲ ਕਰ ਰਹੇ ਹਾਂ, ਅਸੀਂ ਬਿਲਕੁਲ ਐਗਰੀ ਹਾਂ ਕਿ ਇਹ ਪ੍ਰੋਬਲਮਸ ਹੈਗੀਆਂ, ਲੇਕਿਨ ਕਿਆ ਇਹਦਾ ਰੈਂਟਲ ਲਾਇਸੈਂਸਿੰਗ ਦੇ ਨਾਲ ਇਹਦਾ ਸੋਲੂਸ਼ਨ ਹੈ? ਬਿਲਕੁਲ ਵੀ ਇਹਦੇ ਨਾਲ ਕੋਈ ਵੀ ਸੋਲੂਸ਼ਨਸ ਨਹੀਂ ਹੈ, ਕਿਉਂਕਿ ਅਗਰ ਤੁਸੀਂ ਇਲੀਗਲ ਬੇਸਮੈਂਟ ਦੀ ਗੱਲ ਕਰਦੇ ਹੋ, ਕਿਹੜੀ ਇਲੀਗਲ ਬੇਸਮੈਂਟ ਦੀ ਗੱਲ ਕਰਦੇ ਹੋ? ਤੁਸੀਂ ਉਹ ਗੱਲ ਕਰਦੇ ਹੋ ਕਿ ਜਿਹੜੀ ਅੱਜ ਵੀ ਤੁਹਾਡੇ ਬਾਈ ਲਾਅ ਨੂੰ ਬ੍ਰੀਚ ਕਰ ਰਹੀ ਹੈ। ਅਗਰ ਉਹ ਤੁਹਾਡੇ ਬਾਈ ਲਾਅ ਨੂੰ ਅੱਜ ਵੀ ਫੋਲੋ ਨਹੀਂ ਕਰ ਰਹੀ, ਕਿਉਂਕਿ ਰੈਂਟਲ ਲਾਇਸੈਂਸ ਤਾਂ ਉਹੀ ਲਏਗਾ ਜਿਹੜੇ ਕੋਈ ਲੀਗਲ ਅਪਾਰਟਮੈਂਟ ਹੋਣਗੇ। ਇਹਦਾ ਮਤਲਬ ਇਹ ਜਿਹੜਾ ਤੁਹਾਡਾ ਪ੍ਰੋਗਰਾਮ ਹੈਗਾ ਔਰ ਐਟ ਦੀ ਅਲਟੀਮੇਟਲੀ ਜਿਹੜਾ ਲਾਅ ਅਬਾਈਡਿੰਗ ਸਿਟੀਜ਼ਨਸ ਹੈ ਉਹਨੂੰ ਹੀ ਪੈਨਲਾਈਜ਼ ਕਰ ਰਿਹਾ ਹੈ। ਉਸ ਤੋਂ ਬਾਅਦ ਤੁਹਾਨੂੰ ਇਨਸਪੈਕਸ਼ਨ ਰਿਪੋਰਟ ਦਿਓ। ਹੁਣ ਤੁਸੀਂ ਕਹਿ ਰਹੇ ਹੋ ਕਿ ਸਾਡੇ ਪੁਲਿਸ ਚੈੱਕ ਨਹੀਂ ਹੈ, ਕਿਉਂਕਿ ਪਹਿਲਾਂ ਕਿ ਲੀਗਲ ਟੀਮ ਨੂੰ ਤੁਹਾਡੀ ਨੂੰ ਸਮਝ ਨਹੀਂ ਆਈ ਸੀ ਕਿ ਮਤਲਬ ਸਾਨੂੰ ਕ੍ਰਿਮੀਨਲ ਚੈੱਕ ਚਾਹੀਦਾ ਹੈ ਜਾਂ ਨਹੀਂ ਚਾਹੀਦਾ ਹੈਗਾ। ਅਸੀਂ ਟੈਨੈਂਟ ਦਾ ਤਾਂ ਨਹੀਂ ਚੈੱਕ ਕਰਦੇ ਹੈਗੇ, ਉਹਦੀ ਸਾਡੇ ਕੋਈ ਅਥਾਰਟੀ ਨਹੀਂ ਹੈਗੀ ਹੈ, ਔਰ ਤੁਸੀਂ ਜਿਹੜਾ ਲੈਂਡਲੋਰਡ ਦਾ ਹੈਗਾ ਉਹ ਤੁਸੀਂ ਕ੍ਰਿਮੀਨਲ ਚੈੱਕ ਮੰਗ ਰਹੇ ਸੀ। ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਸਾਡੀ ਓਵਰ ਕਰਾਊਡਿੰਗ ਦੀ ਗੱਲ ਕਰਦੇ ਹੋ। ਓਵਰ ਕਰਾਊਡਿੰਗ ਦਾ ਕਾਜ਼ ਕੀ ਹੈ? ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਹੋਮ ਕ੍ਰਾਈਸਿਸ ਹੈਗੇ ਨੇ, ਲੋਕ ਟੈਂਟਾਂ ਦੇ ਵਿੱਚ ਰਹਿ ਰਹੇ ਨੇ, ਲੋਕਾਂ ਦੇ ਕੋਲ ਘਰ ਨਹੀਂ ਹੈਗਾ। ਲੈਂਡਲੋਰਡ ਕੋਈ ਵੀ ਨਹੀਂ ਚਾਹੁੰਦਾ। ਅੱਜ ਦੀ ਡੇਟ ਦੇ ਵਿੱਚ ਮੈਂ ਕਰੀਬਨ ਜਿੰਨੇ ਵੀ ਲੈਂਡਲੋਰਡਸ ਨੂੰ ਜਾਣਦਾ, ਪਰਸਨਲੀ ਮੈਂ ਵੀ ਜਾਣਦਾ ਕਿ ਜਿੰਨੇ ਵੀ ਜਿਹੜੇ ਲੈਂਡਲੋਰਡਸ ਹੈ ਕੋਈ ਵੀ ਨਹੀਂ ਚਾਹੁੰਦਾ ਕਿ ਉਹ ਓਵਰ ਕਰਾਊਡਿੰਗ ਕਰੇ। ਸਾਰੇ ਦੇ ਜਿਹੜੇ ਲੈਂਡਲੋਰਡਸ ਨੇ, ਕਿਸੇ ਨੇ ਲੀਜ਼ ਸਾਈਨ ਕੀਤੀ ਹੈ 4 ਬੰਦਿਆਂ ਪਰਸਨਸ ਦੇ ਨਾਲ, ਕਿਸੇ ਨੇ 4 ਪਰਸਨ ਨੇ, ਕਿਸੇ ਨੇ ਫੈਮਿਲੀ ਦੇ ਲਈ, ਲੇਕਿਨ ਸਾਨੂੰ ਇੱਕ ਹਫ਼ਤੇ 2 ਹਫ਼ਤੇ ਬਾਅਦ ਪਤਾ ਚੱਲਦਾ ਉੱਥੇ 6 ਬੰਦੇ ਰਹਿ ਰਹੇ, 7 ਬੰਦੇ ਰਹਿ ਰਹੇ। ਉਸ ਕੇਸ ਦੇ ਵਿੱਚ ਅਗਰ ਅਸੀਂ ਸਿਟੀ ਦੇ ਕੋਲ ਜਾਂਦੇ ਹਾਂ ਔਰ ਸਾਡੇ ਕੋਲ ਰੈਂਟਲ ਲਾਇਸੈਂਸ ਹੋਵੇ, ਕਿਆ ਸਿਟੀ ਕੋਲ ਕੋਈ ਸੋਲੂਸ਼ਨ ਹੈ? ਸਿਟੀ ਆਲਰੇਡੀ ਕਨਫਰਮ ਕਰ ਚੁੱਕਿਆ ਉਹਨਾਂ ਕੋਲ ਕੋਈ ਸੋਲੂਸ਼ਨਸ ਨਹੀਂ ਹੈਗਾ। ਤੇ ਇਹਦੇ ਵਿੱਚ ਆਲਰੇਡੀ ਜਿਹੜਾ ਲੈਂਡਲੋਰਡ ਹੈ ਉਹ ਪਰੇਸ਼ਾਨ ਹੈ, ਉਹ ਪ੍ਰੋਬਲਮ ਹੈ, ਉਹ ਕਿਸੇ ਚੀਜ਼ ਨੂੰ ਕੰਟਰੀਬਿਊਟ ਨਹੀਂ ਕਰਨਾ ਚਾਹੁੰਦਾ। ਅਗਰ ਕੁਝ ਲੋਕ ਹੈਗੇ ਨੇ ਐਸੇ ਜਿਨ੍ਹਾਂ ਨੂੰ ਤੁਸੀਂ ਸਲਮ ਲੈਂਡਲੋਰਡਸ ਕਹਿੰਦੇ ਹੋ, ਬਿਲਕੁਲ ਸਿਟੀ ਨੂੰ ਅੱਜ ਵੀ ਕਿੱਥੇ ਕੰਮ ਕਰ ਰਿਹਾ? ਕੰਪਲੇਂਟਸ ਦੇ ਉੱਤੇ ਕਰ ਰਿਹਾ। ਔਰ ਜਿਹੜਾ ਈਵਨ ਮੀਡੀਆ ਦੇ ਉੱਤੇ ਕਿਹਾ ਜਾ ਰਿਹਾ ਕਿ ਸਿਰਫ 6 ਡਵੈਲਿੰਗ ਡੈਡੀਕੇਟਡ 2 ਡਵੈਲਿੰਗ ਆਫਿਸਰਸ ਨੇ ਸਿਟੀ ਦੇ ਕੋਲ, 6 2 ਡਵੈਲਿੰਗ ਡੈਡੀਕੇਟਡ ਆਫਿਸਰ ਫॉर ਹੋਲ ਬ੍ਰੈਂਪਟਨ। 30,000 ਤੁਹਾਡੇ ਕੋਲ ਕੰਪਲੇਂਟਸ ਆਈਆਂ, ਕਿੰਨੀਆਂ ਕੀਤੀਆਂ ਹੋਈਆਂ? ਰਾਈਟ ਆਫ ਐਕਸੈਸ ਦੇ ਵਿੱਚ ਅਸੀਂ ਚੈੱਕ ਕਰਾਂਗੇ, ਅਸੀਂ ਪਰਸੈਂਟੇਜ ਦੇਖਾਂਗੇ ਕਿ ਕਿੰਨੀਆਂ ਤੁਸੀਂ ਫਸਟ ਕਾਲ ਦੇ ਉੱਤੇ ਉਹਨਾਂ ਕੰਪਲੇਂਟਸ ਨੂੰ ਕੀਤਾ। ਅਗਰ ਤੁਸੀਂ ਉਹਨਾਂ ਸਾਰੀਆਂ ਕੰਪਲੇਂਟਸ ਨੂੰ ਹੀ ਐਡਰੈਸ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਇਸ ਐਕਸਟਰਾ ਦੇ ਨਾਲ ਕੀ ਕਰਾਂਗੇ? ਨਹੀਂ ਕਰ ਸਕਦੇ। ਐਕਸੈਸਿਵ ਗਾਰਬੇਜ ਕਿਉਂ ਨਹੀਂ ਤੁਸੀਂ ਜਿਹੜਾ ਹੈ ਬਿਨ ਦਾ ਸਾਈਜ਼ ਨੂੰ ਇਨਕਰੀਜ਼ ਕਰਦੇ, ਜਾਂ ਤੁਸੀਂ ਬਿਨ ਪਰ ਡਵੈਲਿੰਗ ਕਿਉਂ ਨਹੀਂ ਦਿੰਦੇ? ਅਗਰ ਸਾਡੇ ਕੋਲ ਲੀਗਲ ਬੇਸਮੈਂਟ ਬਣੀ ਆ, ਲੀਗਲ ਬੇਸਮੈਂਟ ਨੂੰ ਇੱਕ ਸੈਪਰੇਟ ਬਿਨ ਹੋਣਾ ਚਾਹੀਦਾ। ਗਾਰਬੇਜ ਦਾ ਓਵਰਫਲੋ ਆਪਣੇ ਆਪ ਰੁਕ ਜਾਏਗਾ। ਰੈਂਟਲ ਲਾਇਸੈਂਸਿੰਗ ਲਾਉਣ ਦੇ ਨਾਲ ਕੋਈ ਗਾਰਬੇਜ ਦਾ ਬਿਨ ਜਿਹੜਾ ਹੈਗਾ ਕਿ ਉਹ ਵੱਡਾ ਸਾਈਜ਼ ਨਹੀਂ ਹੋ ਜਾਣਾ ਔਰ ਉਹਦੇ ਨਾਲ ਕੋਈ ਗਾਰਬੇਜ ਦੀ ਪ੍ਰੋਬਲਮ ਸੋਲਵ ਨਹੀਂ ਹੋ ਜਾਣੀ। We are all here to protest against the RRL. They have temporarily paused it, which is kind of trying to get people think that maybe they are reconsidering it. And I would say they have to take it back, because this is not a civilized way of forcing poor landlords who are providing affordable housing to poor people who are students and even refugees in our country. So they need to take everyone's consent. It's a financial burden. It's kind of, I would say, it's gundagardi to the cities. They should have to stop it. Thank you. Right. Everyone to delegate, because every delegation will get 5 minutes. Hello, I'm here to talk about the RRL law that was passed. This law was passed without really consulting the landlords. There was no town meeting done. The landlords were not spoken to. We don't even know whether the tenants were spoken to. Our so-called elected leaders, councillor and mayor should think twice. You can't put a law without talking to the people. You can't just do things and expect it to fly. You're basically increasing your salaries, you're doing other things, and you want to get the money from the landlords. Our taxes have been increased this year, and you're asking us to pay money again. You appeal to the landlords to take people in, the refugees, so that they are not dying in the cold, and you turn around and say, go get some licenses. That is so unfair. You will not be treated like that, so don't treat your people who voted you into power in such a way. The tenants have their rights, the landlords have their own rights. City, you have your own properties that are run down. Can you please start with your properties? Can you start to inspect your properties and make sure they are up to code? Can you see to the running of this nation?
for Brampton. Listen, you turn my taxes and increase my taxes because one of my tenants did not pay for her water bill. You change the name from her name to my own name and you put it on my taxes and I had to pay for it. This time around it's not happening. Now I let you guys know you need to scrap whatever law you put in place about the RRL. It will not hold. So stop it and go back to the drawing table. Laws are only formed when people are consulted and deliberated upon before it gets into law. It just don't happen overnight under closed doors of councillors and the mayor. Think twice. We are not going for it. Taxes will not be paid. We will ground this city if it makes it. The landlords will ground the city. So better stop it. Thank you very much. Discrimination, stop discrimination. This is the 19th century. You can't do that. Thank you.